11/7/2024 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਮਾੜੀ ਮੇਗੇ ਦੇ ਵਿੱਚ ਇੱਕ ਵਿਅਕਤੀ ਦੇ ਘਰ ਦੇ ਬਾਹਰ ਇੱਕ ਵਿਅਕਤੀ ਜਿਹੜੇ ਅਣਪਛਾਤੇ ਲੋਕਾਂ ਨੇ ਜਿਹੜੀ ਫਾਇਰਿੰਗ ਕੀਤੀ ਸੀ। ਇਸ ਦੇ ਉਪਰੰਤ ਤਰਨ ਤਾਰਨ ਪੁਲਿਸ ਵੱਲੋਂ ਡਿਟੇਲ 'ਚ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ। ਵੱਖ ਵੱਖ ਐਂਗਲ ਤੋਂ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਅਸੀਂ ਜਿਹੜੇ ਬੰਦੇ ਉਹ ਆਈਡੈਂਟੀਫਾਈ ਕੀਤੇ ਹੈਗੇ ਆ। ਲਗਾਤਾਰ ਚੱਲਦੀ ਜਿਹੜੇ ਓਪਰੇਸ਼ਨ ਦੌਰਾਨ ਜਿਹੜੇ DSP ਭਿੱਖੀਵਿੰਡ, SHO ਖਾਲੜਾ, SHO ਭਿੱਖੀਵਿੰਡ ਜਾਂ CIA ਵੱਲੋਂ ਵੱਖ ਵੱਖ ਟੀਮਾਂ ਬਣਾ ਕੇ ਰੇਡ ਕੀਤੀ ਗਈਆਂ, ਜਿਹਦੇ ਵਿੱਚ ਸਾਨੂੰ ਦੋਸ਼ੀ ਜਿਹੜਾ ਗੁਰਲਾਲ ਸਿੰਘ ਪੁੱਤਰ ਸੁਖਚੈਨ ਸਿੰਘ ਵਾਸੀ ਬੈਂਕਾ, ਇਹ ਅਸੀਂ ਜਿਹੜਾ ਰਾਊਂਡ ਅਪ ਕੀਤਾ ਹੈ, ਇਹਦੀ ਪੁੱਛਗਿੱਛ ਕੀਤੀ ਗਈ, ਜਿਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਇਹਨੇ ਹੀ ਜਿਹੜਾ ਮਾੜੀ ਮੇਗੇ ਦੇ ਵਿੱਚ ਘਰ ਦੇ ਬਾਹਰ ਜਿਹੜੇ ਫਾਇਰਿੰਗ ਕੀਤੀ ਸੀ। ਅਗਲੀ ਇਹਦੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ 14/9/2024 ਨੂੰ ਮਾੜੀ ਮੇਗੇ ਦੀ ਜਿਹੜੀ ਦਾਣਾ ਮੰਡੀ ਹੈ ਉਹਦੇ ਵਿੱਚ ਕੁਛ ਮੁੰਡਿਆਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਉਹ ਵੀ ਇਹਦੇ ਵੱਲੋਂ ਹੀ ਜਿਹੜੀ ਕੀਤੀ ਗਈ ਸੀ। ਪੁੱਛਗਿੱਛ ਤੋਂ ਬਾਅਦ ਇਹਦੀ ਜਿਹੜੀ ਅਰੈਸਟ ਕੀਤੀ ਗਈ ਹੈ, ਨਾਲੇ ਇਹਦੀ ਅਰੈਸਟ ਦੌਰਾਨ ਜਿਹੜਾ ਇਹਦੇ ਕੋਲੋਂ ਇੱਕ ਰਾਈਫਲ 315 ਬੋਰ, ਨਾਲੇ ਇਹਦੇ 35 ਰੌਂਦ 315 ਬੋਰ ਦੇ, ਇੱਕ ਪਿਸਟਲ 32 ਬੋਰ, ਇੱਕ ਮੈਗਜ਼ੀਨ 10 ਜਿੰਦਾ ਰੌਂਦ 32 ਬੋਰ, ਇੱਕ ਪਿਸਟਲ 30 ਬੋਰ, ਇੱਕ ਮੈਗਜ਼ੀਨ ਅਤੇ 35 ਰਾਊਂਡ ਜਿੰਦਾ 30 ਬੋਰ ਦੇ, ਇੱਕ ਖਾਲੀ ਮੈਗਜ਼ੀਨ 9 mm, ਇੱਕ ਥਾਰ ਗੱਡੀ ਇਹਦੇ ਕੋਲ ਬਰਾਮਦ ਹੋਈ ਹੈ ਅਤੇ ਇੱਕ ਇਹਦਾ ਮੋਬਾਈਲ ਫੋਨ ਬਰਾਮਦ ਹੋਇਆ। ਜਿਹੜਾ ਇਹ ਦੋਸ਼ੀ ਹੈਗਾ ਹੈ ਇਹ ਔਰਗਨਾਈਜ਼ਡ ਜਿਹੜੇ ਕ੍ਰਿਮੀਨਲ ਗੈਂਗਸ ਹੈਗਾ ਹੈ ਉਹਦੇ ਵਿੱਚ ਵੀ ਇਨਵੋਲਵ ਹੈਗੇ ਹੈ। ਇਹਦੇ ਵਿੱਚ ਜਿਹੜੀ ਸਖ਼ਤ ਧਾਰਾ ਜਿਹੜੀ 111 BNS ਹੈ ਉਹ ਵੀ ਇਸ ਮੁਕਦਮੇ ਦੇ ਵਿੱਚ ਲਗਾਈ ਗਈ ਹੈ ਅਤੇ ਇਹਨੂੰ ਉਹਦੇ ਤਹਿਤ ਹੀ ਜਿਹੜਾ ਅਰੈਸਟ ਕੀਤਾ ਗਿਆ ਹੈਗਾ। ਜਿਹੜਾ ਕ੍ਰਿਮੀਨਲ ਹੈਗਾ ਉਹਦੇ ਉੱਤੇ ਪਹਿਲਾਂ ਵੀ ਜਿਹੜੇ 5 ਮੁਕਦਮੇ ਦਰਜ ਸੀਗੇ, ਜਿਹਦੇ ਵਿੱਚ ਇਹ 31/1/2024 ਨੂੰ ਜਿਹੜਾ ਜ਼ਮਾਨਤ 'ਤੇ ਬਾਹਰ ਆਇਆ ਸੀ। ਜਿਹੜਾ ਇਹ ਦੋਸ਼ੀ ਹੈਗਾ ਇਹ ਵੱਖ ਵੱਖ ਥਾਵਾਂ 'ਤੇ ਇਹਨੇ ਜਿਹੜੇ ਜਿਹੜੇ ਜੁਰਮ ਕੀਤੇ ਹੈਗੇ ਆ ਉਹਦੀ ਹੁਣ ਅਸੀਂ ਹੋਰ ਡੂੰਘਾਈ ਨਾਲ ਜਿਹੜੀ ਪੜਤਾਲ ਕਰ ਰਹੇ ਹਾਂ। ਦੋਸ਼ੀ ਦਾ ਜਿਹੜਾ ਰਿਮਾਂਡ ਲਿਆ ਜਾ ਰਿਹਾ ਹੈਗਾ, ਇਹ ਵੀ ਸਾਨੂੰ ਪਤਾ ਲੱਗਿਆ ਕਿ ਇਹ ਇਲਾਕੇ 'ਚ ਹੋਰ ਵੀ ਜਿਹੜੀ ਵੱਡੀ ਵਾਰਦਾਤਾਂ ਕਰਨ ਨੂੰ ਜਿਹੜਾ ਹੁਣ ਚਾਹੁੰਦਾ, ਵੱਡੀ ਵਾਰਦਾਤ ਜਿਹੜੇ ਕਰਨਾ ਚਾਹੁੰਦਾ ਸੀ, ਅਤੇ ਇਹ ਜਿਹੜੀ ਅਰੈਸਟ ਨਾਲ ਜਿਹੜੀ ਉਹ ਜਿਹੜੀ ਵਾਰਦਾਤ ਹੈ ਉਹਦੇ ਤੋਂ ਬਚਾਅ ਹੋਇਆ ਹੈਗਾ। ਸਾਨੂੰ ਪੂਰਾ ਭਰੋਸਾ ਹੈਗਾ ਕਿ ਇਹਦੀ ਜਿਹੜੀ ਅਗਲੀ ਤਫਤੀਸ਼ ਦੇ ਵਿੱਚ ਹੋਰ ਵੱਡੇ ਖੁਲਾਸੇ ਹੋਣਗੇ। ਸਰ ਇਹਦਾ ਕੋਈ ਵਿਦੇਸ਼ ਬੈਠੇ ਕੋਈ ਬਦਮਾਸ਼ਾਂ ਨਾਲ ਕੋਈ ਸੰਬੰਧ ਹੈਗਾ ਜੀ? ਨਹੀਂ, ਬਿਲਕੁਲ, ਜਿਵੇਂ ਮੈਂ ਪਹਿਲਾਂ ਦੱਸਿਆ ਔਰਗਨਾਈਜ਼ਡ ਕ੍ਰਿਮੀਨਲ ਗੈਂਗ ਜਿਹੜਾ ਉਹਦਾ ਇਹ ਪਾਰਟ ਹੈਗਾ ਹੈ। ਪਹਿਲਾਂ ਵੀ ਇਹਦੇ ਲਿੰਕਸ ਜਿਹੜੇ ਰਹੇ ਹੈਗੇ ਅਤੇ ਜਿਹੜੇ ਹੁਣ ਕ੍ਰਿਮੀਨਲ ਬਾਹਰ ਬੈਠੇ ਉਹਨਾਂ ਨਾਲ ਇਹਦੇ ਲਿੰਕਸ ਹੈਗੇ ਆ। ਸਰ ਹਥਿਆਰ ਕਿੱਥੋਂ ਮੰਗਵਾਉਂਦਾ ਸਰ? ਫਾਇਰਿੰਗ ਦਾ ਮੋਟਿਵ ਇਹਨਾਂ ਦੀ ਪਰਸਨਲ ਐਨੀਮਿਟੀ ਹੈਗੀ ਹੈ। ਕੁਛ ਥਾਂ 'ਤੇ ਇਹਨੇ ਪੈਸੇ ਦਾ ਲੈਣ ਦੇਣ ਹੈਗਾ ਅਤੇ ਇਹ ਤਫਤੀਸ਼ 'ਚ ਇਹ ਵੀ ਆ ਰਿਹਾ ਹੈਗਾ ਕਿ ਇਹਨਾਂ ਦਾ ਜਿਹੜਾ ਇਲੀਗਲ ਜਿਹੜੀ ਡਰੱਗ ਟ੍ਰੈਫਿਕਿੰਗ ਹੈ ਉਹਦੇ ਵਿੱਚ ਵੀ ਇਹਨਾਂ ਦਾ ਰੋਲ ਹੈ। ਦੇਸ਼ ਦੁਨੀਆ ਕੀ ਹਰ ਖਬਰ ਸਬਸੇ ਪਹਿਲੇ ਦੇਖਨੇ ਕੇ ਲੀਏ ਫਾਲੋ ਕਰੇਂ ਦੈਨਿਕ ਸਵੇਰਾ TV, ਯੂਟਿਊਬ, ਫੇਸਬੁੱਕ, ਇੰਸਟਾਗ੍ਰਾਮ, ਐਕਸ ਔਰ ਵਟਸਐਪ ਚੈਨਲ ਪਰ।